स्वागत है किसान वीरों तुहाडा अपने यूट्यूब चैनल ढिल्लो डेयरी फार्म बरनाला दे विच। जिहड़े किसान वीर अपने इस चैनल ते पहली बार वीडियो देख रहे आ उन्हां नूं रिक्वेस्ट आ कि अपने यूट्यूब चैनल नूं सबसक्राइब कर लिओ ते नाल लग्गिया बैल आइकॉन दा बटन जरूर प्रेस कर लिओ तां जो अपनी हर नवीं आउण वाली वीडियो दा नोटिफिकेशन सब तो पहला तुहानूं मिल सके। सो किसी भी वीर ने इदां दी ऐड करवाउणी होवे तां तुसीं मेरे नाल कॉन्टैक्ट कर सकदे हो। मेरा मोबाइल नंबर 84270 19817। सो वीरो अज की वीडियो में आप काफ़ी नग इको करो फॉर सेल प्रदीप वीर के घरों दिखावे व्यापार का काम आ रूटीन से पशु आते रहेंगे 3 जर्सियां से एक इन्हों के बिलकुल पंजाब वाली रीजनल चंगे फार्म वाली बहुत चंगी मिलक रिकॉर्ड वाली जिदा की आप PDF मेले में देखने मिलती है उदा की बैड आ। ये काफ़ी सारे नग जो तुम देख रहे हो यह सेल आते बाकी कुछ नग बिल्कुल बहर बदे हुए ये सेल हो चुके हैं जम्मू जाने आगे अगे तो जो अंदरले ना खड़े ये हाले सेल नहीं हुए। इन बारे थोड़ी इनफॉर्मेशन थोड़ी साझी करा सारी की डिटेल आते भी मुल भी दसू मुल की आना कि टाइम सून के बाकी आ। वीडियो थोड़ी लंबी होगा अपनी कले कले नग बारे थोड़ी इनफॉर्मेशन लैके देवे विद रिकॉर्ड तो विद इन का रेट। सत श्रीकाल भाई। सत्या हाँ जी भैया एड्रैस दस दिए अपने एक बार। पिंड अपना भी लोहा खेड़ा डिस्ट्रिक्ट संगरूर बड़बर के नाल रह 4 किलोमीटर तो बड़बर तो। अपना नंबर बोल दे 95308019 50। हाँ जी भरे किन्ने नाग आ टोटल जो खड़े अच्छा ठीक है ठीक है। अंदर नाग किन्ने टोटल अंदर अपने को बिलकुल चार चार उंगलों की बिथी थान लगे हुए चाहे थले की बह बह लंघी चलो कोई चक्कर नहीं। ते सुआ केड़ा सुनिया फिर ये दूजा सुआ सु फिर 17 तो 18 किलो दुध करता है पहले ने पहले इस बार कितना पौधा हाइट पूरी HF जनी हाइट है वीरे पंजाब वाली नहीं केड़ा दूजी हिमाचल वाली है ठीक है हाइट HF जनी हाइट है। ते दूध ऐत की कितना पादोगे 20 तो प्लस दे दूंगी गारंटी है जमा पादो। हां भाई हां। ते भाई दा की है पादा मैं तो पिछली वीडियो तक कहा जी कहना भी तुम भी चल कई बार कोई घट रेट लाने वाले बंदे होंदे ने भी ओदा दे भी जानवर ले आपा सारे तरह दे जानवर ने अपने कोले अज ठीक है छोटा रेट बड़ा रेट सब तरह दा। हां ए भाई आपा यार 45000 दी दे देंगे फिक्स रेट बस खोल दे वीर बड़ा जी खोल भैया शुरू जो व्यापार का काम है कई बार वीर कहें अगर अच्छा ग्राहक आएगा तो सेल करेंगे तो वीर की बाकी गल सही है कि जे किसी वीर ने घट रुपये लाने वो भी तुम कंटैक्ट कर सकते हो वध रुपये लाने भी है तो कोई ये नहीं गल भी ज्यादा गाइया गई तो अपना कोई बंदा जिदा भी बंद की जेब मतलब उस हिसाब से बजट करना बंदे ने उस तरह की गाय वीर को मिल जू 45000 के पहले नंबर पर जर्सी दूजा सूआ सूंदी पी आ बॉडी स्ट्रक्चर बहुत चंगा देख सकते हो 17-18 दिन बाकी आ 14-15 दिन भी दसदा पर 2-3 दिन पशु उपर नीचे भी जरूर लै जाता हूँ तो लेकिन थण का गैप देख के थण बहुत ज्यादा सोहना काम का आर्डर छड़ा भी आप देख सकते कोई थण नहीं जोड़ती वगैरह है आर्डर यदा बहुत साफ सुथरा देख सकते हो। दूसरी साइड तो थण बिलकुल पीढ़े पावे टैप सिर्फ 45000 ये थोड़ा घना माण तान थोड़ा मौके पर हो जूगा। तो दूजे नंबर पर यह जर्सी की गल करिए भाई 24-23 किलो दुध ਹੁਣ ਦਿਨ ਕਿੰਨੇ ਬਾਕੀ ਇਹਦੇ ਇਹਦੇ ਬਾਈ 8 ਦਿਨ ਰਹਿ ਗਏ 8 ਦਿਨ ਇਹਦੇ ਸੂਨ ਦੇ ਵਿੱਚ ਬਾਕੀ ਬਹੁਤ ਜ਼ਿਆਦਾ ਬਾਈ ਨਜਾਇ ਬਹੁਤ ਸੋਹਣਾ ਜਾਨਵਰ ਬਣੂਗਾ ਨੀਚੋਂ ਇਸ ਵਾਰ ਪਾਦੂ 25 ਤੋਂ ਪਾਰ ਤੋਂ ਆਰਾਮ ਨਾਲ ਬਾਈ ਬਹੁਤ ਵਧੀਆ ਬਾਕੀ ਸੀਲ ਠੰਡੀ ਇਹ ਵੀ ਪੂਰੀ ਹੈ ਮੇਨ ਗੱਲ ਇਹਨਾਂ ਦੀ ਇਹ ਕਿ ਠੰਡੀਆਂ ਹੁੰਦੀਆਂ ਜਾਵਾਂ ਤੇ ਇਹ ਵੀ ਕੁਝ ਕੁ ਦਿਨ ਸੂਨ 'ਚ ਬਾਕੀ ਹੈ ਤੇ ਇਹਦੀ ਡਿਮਾਂਡ ਆਪਾਂ ਕੀ ਕਰਦੇ ਆ ਇਹ ਬਾਈ ਜੇ ਤਾਂ ਮੁੱਲ ਕਰਵਾਉਣਾ ਇਦਾਂ 'ਚ ਪੈਦਾ 75000 ਕਰਵਾ ਲਓ ਹਨਾ ਠੀਕ ਹੈ ਜੀ ਇਹ ਆਪਾਂ 66000 ਰੁਪਏ ਦੀ ਸੇਲ ਕਰਾਂਗੇ 66000 ਜੀ ਖੋਲ ਦੋ ਵੀਰੇ ਤਾਂ ਫਿਰ ਦੂਜੇ ਨੰਬਰ ਵਾਲੀ 66000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ ਬਿਲਕੁਲ ਪੰਜਾਬ ਵਾਲੀ ਜਰਸੀ ਥਣ ਹਵਾਨਾ ਪੂਰਾ ਟੌਪ ਕਲਾਸ A2Z ਆ ਫੇਸ ਕੁਆਲਿਟੀ ਦੇਖ ਸਕਦੇ ਹੋ ਦੁੱਧ ਇਹਨੇ ਵੀ 25 ਦੇ ਪਲੱਸ ਪਲੱਸ ਪਾ ਦੇਣਾ ਤੇ ਹਲੇ ਕੱਚੀ ਆ ਹਵਾਨਾ ਤੁਸੀਂ ਹੁਣੀ ਦੇਖ ਸਕਦੇ ਹੋ ਹਵਾਨਾ ਕਿਆ ਬਾਤਾ ਜਿੱਦਣ ਸੂਣ ਆਏ ਤਾਂ ਲੈ ਕੇ ਹਵਾਨਾ ਤੁਰਿਆ ਨਹੀਂ ਜਾਣਾ ਜਾਵਾਂ 66000 ਦੇ ਵਿੱਚ ਦੂਜੇ ਨੰਬਰ ਵਾਲੀ ਪੰਜਾਬ ਵਾਲੀ ਚੰਗੇ ਬਾਡੀ ਵੇਟ ਦੇ ਵਿੱਚ। ਹਾਂਜੀ ਵੀਰੇ ਤੀਜੇ ਨੰਬਰ ਜਿਹੜੇ ਆਪਾਂ ਦੇਖ ਰਹੇ ਹਾਂ ਜਰਸੀ ਜੀ ਇਹਦੀ ਕੀ ਡਿਟੇਲ ਆ ਕਿਹੜਾ ਸੁਆ ਸੁਣੀ ਆ ਬਹੁਤ ਚੰਗੀ ਟੌਪ ਕਲਾਸ ਆ ਗਈ मन के भी जिदा हम हर कोई वीडियो पाउंदा रहिंदा YouTube ਦਾ ਲੱਗਦਾ ਜਰਸੀ ਆਏ ਵੀਰੇ ਟੌਪ ਲੈਵਲ ਕੰਪੀਟੀਸ਼ਨ ਵਾਲੀ ਜਰਸੀ ਰੈਂਕ ਵਾਲੀ ਜਰਸੀ ਆਏ। ਹਾਂ ਵੀਰੇ ਹਾਂ ਤੇ ਸੂਆ ਕਿਹੜਾ ਸੁਣੀ ਏ ਦੂਜਾ ਸੂਆ ਸੂਗੀ ਭਾਈ ਇਹ 34-35 ਕਿਲੋ ਇਹਦੀ ਮਿਲਕਿੰਗ ਹੋਈ ਹੋਈ ਆ ਇਹਦੇ ਹੁਣ ਵੀ ਤਕਰੀਬਨ ਜਿਹੜੇ ਰੀਅਲ ਦਿਨ ਨੇ 15 ਤੋਂ 20 ਦਿਨ ਰਹਿੰਦੇ ਤੇ ਪਹਿਲੇ ਸੂਏ ਮਲਾ 34-35 ਲੀਟਰ ਤੋਂ ਦਿੱਤਾ ਇਹਨੇ। ਹਾਂ ਵੀਰੇ ਬਹੁਤ ਟੌਪ ਦੀ ਜਿਹਨੂੰ ਕਹਿੰਦਾ ਟੌਪ ਲੈਵਲ ਆ ਇਦਾਂ ਦੀ ਮੰਨ ਕੇ ਚੱਲ ਪਾ ਵੀ ਮੇਰੇ ਕੋਲੇ 12-13 ਸਾਲਾਂ ਚ 3 ਕਜਰਸੀਆਂ ਆਈਆਂ ਨੇ ਅੱਜ ਤੱਕ ਠੀਕ ਹੈ। ਸੋ ਨਾ ਮੈਂ ਵੀ ਪਹਿਲੀ ਵਾਰ ਜਰਸੀ ਵੀਡੀਓ ਕਵਰ ਕਰ ਰਹੇ ਇਹਦੇ ਨਾਲ ਜੇ ਆਪਾਂ PDF ਮੇਲੇ ਤੇ ਦੇਖਿਆ ਸੀਗਾ ਆ ਦੇਖ ਸਕਦੇ ਹੋ ਤੇ ਦਿਨ ਕਿੰਨੇ ਨੈਟ ਜੇ ਸੂਣ ਵਾਲੇ ਦੇ
ਇਸ ਵਾਰ ਦੁੱਧ ਕਿੰਨਾ ਪਲ ਤੁਹਾਡੇ ਹਿਸਾਬ ਨਾਲ ਸਰ ਫਾਰਮ ਦੇ ਵਿੱਚ ਆਈ ਅੱਗੇ ਵੀਰ ਨੂੰ ਪੁੱਛਦੇ ਕਿੰਨੀ ਕਪੈਸਿਟੀ ਹੈ ਕਿਉਂਕਿ 34-35 ਲੀਟਰ ਪਹਿਲਾਂ ਨੇ ਦੁੱਧ ਇਹਨੇ ਪਾਇਆ ਹੈਗਾ ਆਹ ਤੁਸੀਂ ਦੇਖ ਸਕਦੇ ਹੋ ਨਗੀਨਾ ਕਵਰ ਕਰ ਰਹੇ ਹਾਂ ਇੱਕ ਟੋਪ ਕਲਾਸ ਦਾ ਜਮਾਂ ਬਾਕੀ ਕਿਆ ਬਾਤ ਹੈ ਕਈ ਵਾਰ ਵੀਰ ਕਹਿੰਦੇ ਆਪਾਂ ਚੰਗੀ ਬਰੀਡਿੰਗ ਵਾਲੀ ਜਰਸੀ ਲੈਣੀ ਹੈ ਤਾਂ ਅੱਜ ਤੁਹਾਡੀ ਸੇਵਾ ਦੇ ਵਿੱਚ ਆਪਾਂ ਪੇਸ਼ ਕਰ ਚੁੱਕੇ ਹਾਂ ਬਹੁਤ ਹੀ ਟੋਪ ਕਲਾਸ ਦੀ ਜਰਸੀ ਇੱਦਾਂ ਦੇ ਵੀਡੀਓ ਆਪਾਂ ਜਿਵੇਂ ਆਪਾਂ ਫੋਰਨ ਕੰਟਰੀ ਦੇ ਵੀਡੀਓ ਦੇਖਦੇ ਹਾਂ ਖੁੱਲ੍ਹੇ ਵਗੈਰਾ ਫਿਰਦੇ ਹੁੰਦੇ ਹਾਂ ਆਪਾਂ ਮਨੋਰੰਜਨ ਕਰਦੇ ਹਾਂ ਵੀਡੀਓ ਦੇਖ ਕੇ ਬਿਲਕੁਲ ਦੇਖਣ ਵਾਲੀ ਚੀਜ਼ ਹੈ ਕਿ ਜੇਕਰ ਨਹੀਂ ਵੀ ਖਰੀਦੀ ਤਾਂ ਇੰਜੋਇਮੈਂਟ ਦੀ ਬਹੁਤ ਚੰਗੀ ਵੀਡੀਓ ਹੈਗੀ ਇਹ ਜਰਸੀ ਪੂਰੀ ਟੋਪ ਕਲਾਸ ਆਹ ਦੇਖ ਸਕਦੇ ਹੋ ਏ ਟੂ ਜੈਡ ਫੁੱਲ ਬਰੀਡ ਦੇ ਵਿੱਚ ਆ ਜਮਾਂ ਕਿਆ ਬਾਤਾਂ ਤੀਜੇ ਨੰਬਰ 'ਤੇ ਪਿਓਰ ਪੰਜਾਬ ਵਾਲੀ ਅਤੇ ਇਸ ਵਾਰ ਦੁੱਧ ਘਿਓਣ ਦੀ ਕਿੰਨੀ ਉਮੀਦ ਹੈ ਵੀਰੇ 'ਤੇ ਬਾਈ ਜੇ ਵਧੀਆ ਬੰਦਾ ਹੋਇਆ ਤਾਂ 40 ਕਿਲੋ ਦੇ ਦਿਓ 40 ਰਾਵਣਾ ਬਾਈ ਜਨਵਰੀ ਬਹੁਤ ਵਧੀਆ ਦੇਖਣਾ ਲਵੇ ਬੰਦਾ ਨਾ ਲਵੇ ਵੀ ਪਰਸਲੀ ਕੋਲੋਂ ਆ ਕੇ ਰੀਅਲ 'ਚ ਬੰਦਾ ਜਿਹਨੇ ਨਹੀਂ ਵੀ ਲੈਣੀ ਉਹ ਵੀ ਬੰਦਾ ਕੋਲ ਮੈਂ ਜਰਸੀ ਲੈਣੀ ਠੀਕ ਹੈ ਸਰ ਬਾਕੀ ਮੇਰਾ ਵੀ ਖੁਦ ਜੀ ਕਰਦਾ ਦੇਖਣ ਨੂੰ ਕਿ ਬਹੁਤ ਚੰਗੀ ਹੈਗੀ ਜਰਸੀ ਇਹ ਚੌਥੇ ਨੰਬਰ ਤੇ ਐਰ ਸ਼ਹਿਰ ਦੇ ਅੰਗ ਦੇ ਵਿੱਚ ਪੂਰਾ ਸਾਫ ਸੁਥਰਾ ਹਲੇ ਕੱਚੀ ਆ ਕੁਛ ਕੁ ਦਿਨ ਸੂਨ ਦੇ ਵਿੱਚ ਲੈ ਜਾਣੇ ਆ ਐਰ ਸ਼ਹਿਰ ਦਾ ਤੇ ਕ੍ਰੋਸ ਅੰਗ ਹੈਗਾ ਥੋੜਾ ਐਚ ਐਫ ਦੇ ਨਾਲ ਤੇ ਇਹਦੀ ਡਿਮਾਂਡ ਆਪਾਂ ਕੀ ਕਰਦੇ ਜੀ ਇਹ ਬਾਈ 63,000 ਦੀ ਫਾਈਨਲ ਦੇਣੀ ਆ ਘੱਟ ਵੱਧ ਕੁਛ ਨਹੀਂ ਹੁੰਦਾ ਅੱਛਾ ਇੱਕ ਜੇ ਫਿਕਸ ਜਮਾ ਸਰ 63,000 ਦੇ ਵਿੱਚ ਇਹਨੂੰ ਫੀਸ ਖੋਲ ਦਿਓ ਮਾੜਾ ਜਿਹਾ ਸਰ 4 ਨੰਬਰ ਤੁਸੀਂ ਐਰ ਸ਼ਹਿਰ ਦੇ ਨਾਲ ਐਚ ਐਫ ਦੇ ਵਿੱਚ ਕ੍ਰੋਸ ਦੇਖ ਸਕਦੇ ਹੋ 24-25 ਪੀਊਨ ਦੁੱਧ ਪਾਇਆ ਹੋਇਆ ਅਤੇ 15 ਕੁ ਦਿਨ ਇਹਦੇ ਸੂਨ ਦੇ ਵਿੱਚ ਬਾਕੀ ਆ 63,000 ਦੇ ਵਿੱਚ ਵੀਰ ਕਹਿੰਦਾ ਫਿਕਸ ਤੁਸੀਂ ਖਰੀਦ ਸਕਦੇ ਹੋ ਕੱਦ ਕਾਠ ਬਹੁਤ ਚੰਗਾ ਬੋਡੀ ਵੇਟ ਅਤੇ ਬੇਲ ਵਗੈਰਾ ਪੂਰੀ ਸੁਨੱਖੀ ਟੋਪ ਕੁਆਲਿਟੀ ਵਾਲੀ ਬੈਡ ਆ ਦੂਸਰਾ ਸੂਆ ਸੂੰਦੀ ਵੀ ਆ ਚੌਥੇ ਨੰਬਰ 'ਤੇ ਐਰ ਸ਼ਹਿਰ ਨਾਲ ਸਰ ਅੱਗੇ ਗੱਲ ਕਰਦਾ 5ਵੇਂ ਨੰਬਰ ਦੀ ਐਚ ਐਫ 'ਚ ਅਤੇ ਵੀਰੇ ਕਿਹੜਾ ਸੂਆ ਸੂੰਦੀ ਹੈ ਜੀ ਡੈਨਮਾਰਕ ਦੇ ਤੇ ਹੁਣ ਸੂਆ ਕਿਹੜਾ ਸੁਣਦੀ ਆ ਹੁਣ ਦੂਜਾ ਸੂਆ ਕਲੂਨ ਨੇ 35 ਕਿਲੋ ਦੁੱਧ ਦਿੱਤਾ ਹੁਣ ਦੂਜਾ ਸੂਆ ਸੁਣਦੀ ਆ ਹਾਂ ਕਲੂਨ ਨੇ 35 ਦੇਣੇ ਦੇ ਰਹਿ ਗਏ 17 ਦਿਨ ਸੂਨ ਚ ਬਾਕੀ ਤੇ ਇਸ ਵਾਰ ਕੀ ਉਮੀਦ ਹੈ ਇਸ ਤੋਂ 40 ਦੇ ਆਸ ਪਾਸ ਦੁੱਧ ਦੇ ਦੂਗੇ ਆਰਾਮ ਨਾਲ 37-38 ਕਿਲੋ ਪਾ ਦੂਗੀ ਸੂਨ ਦੇ ਵਿੱਚ ਹੈਗਾ 15 ਦਿਨ ਬਾਕੀ ਫੇਸ ਕੁਆਲਿਟੀ ਦੇਖ ਸਕਦੇ ਪੂਰੀ ਚੰਗੀ ਕੁਆਲਿਟੀ ਬਰੀਡ ਦੇ ਵਿੱਚ ਤੇ ਬੋਡੀ ਵੇਟ ਵੀ ਬਹੁਤ ਚੰਗਾ ਥਣ ਹਵਾਨਾ ਤੁਹਾਡੇ ਸਾਹਮਣੇ ਕੱਚੀ ਹਲੇ ਸਾਫ ਸੁਥਰੇ ਹਵਾਨੇ ਦੀ ਆਰਾਮ ਨਾਲ 37-38 ਲੀਟਰ ਦੁੱਧ ਇਹਨੇ ਪਾ ਦੇਣਾ ਆਹ ਦੇਖ ਸਕਦੇ ਬੋਡੀ ਸਟਰਕਚਰ ਆਪਣਾ 5ਵੇਂ ਨੰਬਰ 'ਤੇ ਬਸ ਰਹਿ ਦਿਓ ਵੀਡੀਓ ਲੰਬੀ ਹੋਈ ਤੁਹਾਡੀ ਤੋਰ ਨੂੰ ਅਤੇ ਇਹਦਾ ਮੁੱਲ ਕੀ ਹੈ ਜੀ ਮੁੱਲ ਇਹਦਾ ਫੋਨ 'ਤੇ ਕਰ ਲਾਂਗੇ ਕੱਚੀ ਹੈ ਨਾ ਅਤੇ ਅੱਗੇ ਗੱਲ ਕਰੀਏ ਆਪਾਂ 6ਵੇਂ ਨੰਬਰ 'ਤੇ ਜੀ ਅਤੇ ਪਹਿਲਾਂ ਨੂੰ ਵੱਛੀ ਆ ਬਾਈ ਪਹਿਲਾਂ ਨੂੰ ਸੁਣੀਏ ਪਲੂਨ 4 ਦੰਦ ਸਰ ਪਲੂਨ 4 ਦੰਦ ਵੱਛੀ ਥਣ ਹਵਾਨਾ ਦੇਖ ਸਕਦੇ ਹੋ ਪੂਰਾ ਸੋਹਣਾ ਸਾਫ ਸੁਥਰਾ ਥਣ ਹਵਾਨਾ ਦੇਖ ਸਕਦੇ ਹੋ ਬਿਲਕੁਲ ਗੈਪ 'ਤੇ ਸੋਹਣਾ ਥਣ ਲੱਗਿਆ ਹੋਇਆ ਕਿਆ ਬਾਤ ਆ ਪੂਰੇ ਚਾਰੇ ਥਣ ਗੈਪ 'ਤੇ ਨਿੱਖਣਵੇਂ ਜਮ੍ਹਾਂ ਲੱਗੇ ਹੋਏ ਕਿਆ ਬਤਾ ਥਣ ਹਵਾਨਾ ਬਹੁਤ ਹੀ ਇਹਦੇ ਸੋਹਣਾ ਸਾਫ ਸੁਥਰਾ ਆਹ ਤੁਸੀਂ ਦੇਖ ਸਕਦੇ ਹੋ 6ਵੇਂ ਨੰਬਰ 'ਤੇ ਸੀਰੀਅਲ ਬਾਈ ਮੂੰਹੋਂ 4 ਦੰਦ ਪਹਿਲਾਂ ਸੁਦਾ ਪਲੂਨ ਵੱਛੀ ਸੁਣਦੀ ਪਈ ਆ ਅਤੇ ਚੰਗੀ ਫੁੱਲ ਬਰੀਡ ਦੇ ਵਿੱਚ ਆ ਅਤੇ ਵੀਰੇ ਇਹਦੀ ਡਿਮਾਂਡ ਕੀ ਕਰਦੇ ਜੀ ਅਤੇ ਬਾਈ ਇੱਕ ਲੱਖ 'ਤੇ 5,000 ਦੀ ਅਤੇ ਦੁੱਧ ਕਿੰਨਾ ਪਾ ਦੂਗੀ ਦੁੱਧ ਬਾਈ ਆਰਾਮ ਨਾਲ ਨੋਰਮਲ 30 ਕਿਲੋ ਜਿੱਦਾਂ ਹੁਣ ਬਾਈ ਪਿਛਲੀ ਵੀਡੀਓ 'ਚ ਵਿੱਚ ਬਥੇਰੇ ਕਮੈਂਟ ਕਰਨ ਵਾਲੇ ਸੀ ਵੈਦਰ ਰੇਟ ਨੇ ਸਾਰੀਆਂ ਗਾਵਾਂ ਵੀਡੀਓ ਦੀ ਸੇਲ ਕਰੀਆਂ ਨੇ ਰੀਅਲ 'ਚ ਆ ਕੇ ਦੇਖ ਦੇਖ ਸਾਰੇ ਬੰਦੇ ਨੇ ਲਈ ਠੀਕ ਹੈ ਜੀ ਠੀਕ ਆ ਨਾ ਜਿੱਦਾਂ ਦੀ ਗਾਂ ਵੀਰੇ ਰੇਟ ਤਾਂ ਉੱਦਾਂ ਹੀ ਲੱਗਣਾ ਹੁਣ ਹਰੇਕ ਬੰਦਾ ਸਮਝਦਾ ਰਾ ਜਿਹੜਾ ਘਰੇ ਬੈਠਾ ਗਾ ਉਹਨੂੰ ਕੁਛ ਨਹੀਂ ਪਤਾ ਵੀ ਕਿੱਥੇ ਜਾਨਵਰ ਕਿੱਦਾਂ ਵਿਕਦਾ ਨਹੀਂ ਉਹ ਤਾਂ ਬਾਕੀ ਬੰਦੇ ਰੇਟ ਨਹੀਂ ਦੱਸਦੇ ਵੀਡੀਓ ਦੇ ਵਿੱਚ ਵੀ ਫੋਨ 'ਤੇ ਦੱਸਾਂਗੇ ਆਪਾਂ ਕੱਲੀ ਕੱਲੀ ਗਾਂ ਦਾ ਰੇਟ ਦੱਸ ਜਾਂ ਸਾਰੀਆਂ ਗਾਵਾਂ ਵੀਡੀਓ ਦੇ ਵੇਚੀਆਂ ਨੇ ਠੀਕ ਹੈ ਜੀ ਬਾਕੀ ਇਹਦੇ ਵਿੱਚ ਕਹਿ ਦਿੰਦੇ ਬੰਦੇ ਹੁਣ ਕੱਲ੍ਹ ਮੈਂ ਵੀਡੀਓ ਪਾਈ ਹੈ 60,000 ਵਾਲੇ ਕਮੈਂਟ ਵੀ ਕਰੀਆਂ ਵਿੱਚ ਨਹੀਂ ਬੜੇ ਤਾਂ ਦੁਨੀਆ ਵੀਰੇ ਮੰਨ ਕੇ ਕਿ ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿ ਸਕਦੇ ਠੀਕ ਹੈ ਪਰ ਬਾਕੀ ਜਿੱਦਾਂ ਚੀਜ਼ ਆ ਉਹਦਾ ਰੇਟ ਹੈਗਾ ਤੇ ਦੇਖ ਸਕਦੇ ਹੋ ਇਦਾਂ ਦੀ ਬੱਚੀ ਪਹਿਲੇ ਨੰਬਰ ਦੇ ਵੀ ਕਲੂਨ ਬੱਚੀ ਵੇਚਦਾ ਨਹੀਂ ਇੰਨੀ ਜ਼ਿਆਦਾ ਚੰਗੀ ਫਾਰਮਰ ਬੱਚੀ ਹੈ ਇਹ
ਜਿਹਦੇ ਹੁਣ ਜਿਹਨੇ ਵੇਚੀ ਉਹਦਾ 1,25,000 ਖਾ ਕੇ ਆਈ ਹੈ। ਠੀਕ ਹੈ, ਮਤਲਬ ਲੋਸ ਹੀ ਪਾ ਕੇ ਆਉਂਦੀ ਹੈ ਤਿਆਰ, ਕੁਛ ਵੀ ਨਹੀਂ ਪੱਲੇ ਪਾਉਂਦੀ। ਫੈਟ ਲੰਬਾਈ ਦੇਖੋ, ਬਰੀਡ ਦੇਖ ਵੀ ਕਿਹੜਾ। ਜਦੋਂ ਆਪਾਂ ਤਿਆਰ ਕਰਦੇ ਘਰੇ ਉਦੋਂ ਪਤਾ ਲੱਗਦਾ ਆਪਾਂ ਨੂੰ। ਇਹ ਆ ਗਈ ਆਪਣੇ ਸੀਰੀਅਲੇ ਬਾਈ 6ਵੇਂ ਨੰਬਰ ਤੇ, ਮੂੰਹੋ 4 ਦੰਦ ਪਹਿਲਾ ਸੁਆਸ ਹੁੰਦੀ ਪਈ ਆ, ਪੂਰੀ ਟੌਪ ਕੁਆਲਿਟੀ 5-1-5 ਦੇ ਵਿੱਚ ਵੀਰਕਾਂ ਸੇਲ ਕਰਾਂਗੇ। ਥਣ ਹਵਾਨਾ ਬਹੁਤ ਸਾਫ਼ ਸੁਥਰਾ, ਬਹੁਤ ਹੀ ਵਿੱਚ ਤੇ 6-6 ਉਂਗਲਾਂ ਦੇ ਵਿੱਚ ਥਣ ਲੱਗਿਆ ਹੋਇਆ ਇਹਦੇ ਤੇ। ਆ ਗਏ ਆਪਣੇ 6ਵੇਂ ਨੰਬਰ ਤੇ, ਚੰਗੀ ਟੌਪ ਕਲਾਸ, ਚੰਗੀ ਬਰੀਡ ਦੇ ਵਿੱਚੋਂ ਆ। ਅੱਗੇ ਸੀਮਨ ਵਗੈਰਾ ਵੀ ਚੰਗਾ ਲੱਗਿਆ ਹੋਇਆ, ਕਿਉਂਕਿ ਫਾਰਮ ਦੇ ਵਿੱਚੋਂ ਆਈ ਆ, ਫਾਰਮਾਂ ਦੇ ਵਿੱਚ ਚੰਗੇ ਸੀਮਨ ਵਰਤੇ ਜਾਂਦੇ ਹੁੰਦੇ ਹੈਗੇ, ਕਿਉਂਕਿ ਉੱਥੇ ਆਮ ਪਤਾ ਵੀ ਆਮ ਵੀ ਫਾਰਮਰ ਦੇ ਵਿੱਚ 50-50 ਲੀਟਰ ਦੁੱਧ ਆਮ ਹਰ ਇੱਕ ਫਾਰਮਰ ਦੇ ਘਰ ਫਾਰਮ ਵਿੱਚ ਬੜਾ ਦੁੱਧ ਪਾਉਂਦੇ ਰਹੀਆਂ, ਉਹਨਾਂ ਦੇ ਇਹ ਬੱਚੇ ਹੈਗੇ ਕਾਫ ਤਿਆਰ ਕੀਤੇ ਹੋਏ ਅਤੇ ਚੰਗਾ ਦੁੱਧ ਇਹਨਾਂ ਨੇ ਤਿਆਰ ਕਰਨਾ ਹੈਗਾ। 1-5 ਦੇ ਵਿੱਚ ਤੁਸੀਂ ਇਸ ਨੂੰ ਖਰੀਦ ਸਕਦੇ ਹੋ। ਅਤੇ ਅੱਗੇ ਗੱਲ ਕਰੀਏ ਵੀਰੇ 7ਵੇਂ ਨੰਬਰ ਬਾਰੇ, ਇਹਨੇ ਬਾਈ ਦੁੱਧ ਦਿੱਤਾ 32-33 ਕਿਲੋ ਬਲੂਣ ਨੇ। ਠੀਕ ਹੈ ਜੀ, ਮੰਨ ਕੇ ਤਕਰੀਬਨ ਸਾਰੀਆਂ ਗਾਵਾਂ 14-15 ਦਿਨ ਦੇ ਵਿੱਚ ਦੇਣ ਵਾਲੀਆਂ ਨੇ ਬੱਚੇ। ਠੀਕ ਹੈ ਜੀ, ਹਾਂਜੀ, ਠੰਡੀ ਸੀਗਾ, ਬਹੁਤ ਵਧੀਆ ਸਟੈਚ ਅੱਡਰਾ ਬਿਲਕੁਲ। ਅਤੇ ਹੁਣ ਦਿਨ ਕਿੰਨੇ ਬਾਕੀ ਹੈ? 15 ਦਿਨ। ਇਹ ਵੀ ਚੰਗੀ ਮਿਲਕ ਰਿਕਾਰਡ ਵਾਲੀ ਹੈ ਅਤੇ ਇਸ ਵਾਰ ਕਿੰਨਾ ਪਾ ਦਿਓ ਤੁਹਾਡੇ ਹਿਸਾਬ ਨਾਲ ਜੀ? ਵਧੀਆ ਬਾਈ, 35+ ਹੀ ਗੱਡੀ ਜਾਊਗੀ। ਮਤਲਬ ਗਰਮੀ ਦੇ ਵਿੱਚ ਵੀ 35 ਤੱਕ ਪਾ ਦਿਓ। ਗਰਮੀ ਕਰਕੇ ਟਿਕ ਸਿਆਲ 'ਚ ਤਾਂ 40-42 ਨੂੰ ਹੱਥ ਲਾ ਜਾਂਦੀ ਇੱਦਾਂ ਦੀ ਬੈਡ। ਠੀਕ ਹੈ ਜੀ, ਅਤੇ ਇਹਦਾ ਡਿਮਾਂਡ ਆਪਾਂ ਹੀ ਕਰਦੇ ਜੀ? ਡਿਮਾਂਡ ਬਾਈ ਦੇ ਦਾਂਗੇ ਇਹ 75,000 ਦੀ। ਸਿਰਫ 75,000 ਦੇ ਵਿੱਚ ਤੁਸੀਂ ਖਰੀਦ ਸਕਦੇ ਹੋ 7ਵਾਂ ਨੰਬਰ 75,000 ਦੇ ਵਿੱਚ, ਚੰਗੇ ਮਿਲਕ ਰਿਕਾਰਡ ਵਾਲੀ, ਪੂਰੇ ਚੰਗੇ ਬਾਡੀ ਵੇਟ ਦੇ ਵਿੱਚ। ਦੂਸਰਾ ਸੁਭਾਅ ਸੂੰਦੀ ਪਈ ਆ, 15 ਦਿਨ ਸੂਣ ਦੇ ਵਿੱਚ ਬਾਕੀ ਆ। ਆ ਬਾਕੀ ਦੀ ਮਿਲਕ ਵੈਨ ਦੇਖ ਸਕਦੇ, ਬਿਲਕੁਲ ਰੱਸੇ ਵਰਗੀ ਮਿਲਕ ਵੈਨ ਜਾਂਦੀ ਪਈ ਆ। ਮਿਲਕ ਵੈਨ ਦੇ ਹਿਸਾਬ ਨਾਲ, ਬਾਡੀ ਵੇਟ ਦੇ ਹਿਸਾਬ ਨਾਲ, ਆਰਡਰ ਦੇ ਹਿਸਾਬ ਨਾਲ ਪਸ਼ੂ ਨੂੰ ਦੁੱਧ ਦੇਣਾ ਹੁੰਦਾ। 75,000 ਦੇ ਵਿੱਚ 7ਵੇਂ ਨੰਬਰ ਵਾਲੀ ਬੈਡ ਤੁਸੀਂ ਵੀਰ ਤੋਂ ਖਰੀਦ ਸਕਦੇ ਹੋ। 15 ਦਿਨ ਸੂਣ ਦੇ ਵਿੱਚ ਬਾਕੀ ਆ, ਪੂਰੇ ਚੰਗੇ ਬਰੀਡ ਕੁਆਲਿਟੀ ਬਾਡੀ ਸਟਰਕਚਰ ਦੇ ਵਿੱਚ ਆ। ਅਤੇ ਅੱਗੇ ਵੀਰੇ 8ਵੇਂ ਨੰਬਰ ਬਾਰੇ ਗੱਲ ਕਰੀਏ ਜੀ, ਇਹਨੇ ਬੱਚੇ ਨੇ ਦੁੱਧ ਕੱਢਿਆ ਵੀਰੇ 42 ਕਿਲੋ। ਹੁਣ ਸੁਭਾਅ ਕਿਹੜਾ ਸੁਣੀਆ ਜੀ? ਦੂਜਾ ਸੁਭਾਅ, ਪਹਿਲਾਂ ਨੇ 42 ਕਿਲੋ ਦੁੱਧ ਕੱਢਿਆ ਨੇ। ਸੋ ਵੀਰੋ ਥਣ ਹਵਾਨਾ ਦੇਖ ਸਕਦੇ, ਪੂਰਾ ਸੋਹਣਾ ਸਾਫ਼ ਸੁਥਰਾ। ਅਤੇ ਦਿਨ ਕਿੰਨੇ ਕੁ ਬਾਕੀ ਇਹਦੇ? 16-17 ਦਿਨ ਬਾਕੀ। ਹਾਈਟ ਦੇਖ ਸਕਦੇ, ਮਾੜਾ ਨਾਲ ਨਾਲ ਖੜੇ ਵੀਰੇ, ਮਾੜਾ ਜਿਹਾ ਸੂਰਜ ਵੀਰ ਦੇ ਹਾਈਟ ਦਾ ਅੰਦਾਜ਼ਾ ਲੈ ਸਕਦੇ ਹੋ। ਪੂਰੇ ਉੱਚੇ ਲੰਬੇ ਕੱਦ ਕਾਠ ਦੇ ਵਿੱਚ, ਕਈ ਵਾਰ ਵੀਰ ਦੇਖ ਕੇ ਇੱਦਾਂ ਕਹਿਣਗੇ ਕਿ ਸੂਆ ਤੀਜਾ ਹੋ, ਲੇਕਿਨ ਹੈ ਦੂਜਾ ਸੂਆ ਹੈ। ਕਿਉਂਕਿ ਕੁਛ ਬਰੀਡਾਂ ਇੱਦਾਂ ਜਾਏ, ਕਿਉਂਕਿ ਬਾਡੀ ਵੇਟ ਹੀ ਪਸ਼ੂ ਲੈਂਥ ਵਗੈਰਾ ਇੰਨੀ ਚੰਗੀ ਹੁੰਦੀ ਆ ਕਿ ਉਹ ਸੂਆ ਤੀਜਾ ਰੱਖ ਦੇਣ ਲੱਗ ਜਾਂਦੇ ਹੁੰਦੇ। ਸੂਰਜ ਦੇਖ ਸਕਦੇ ਹੋ, ਬਾਕੀ ਸਰੀਰ ਠੰਡੀ ਪੂਰੀ ਆ। ਆ ਮਿਲਕ ਵੈਨ ਦੇਖ ਸਕਦੇ ਹੋ, ਬਹੁਤ ਚੰਗੀ ਰੱਸੇ ਵਰਗੀ ਬਿਲਕੁਲ ਮਿਲਕ ਵੈਨ ਜਾਂਦੀ ਪਈ ਆ। ਥਣ ਦੇਖ ਸਕਦੇ ਹੋ, 15 ਦਿਨ ਅਜੇ ਬਾਕੀ ਆ, ਕੋਈ ਕਾਣ ਨਹੀਂ ਲੇਵੇ, ਕੁਛ ਨਹੀਂ, ਚਾਰੇ ਖਾਣੇ। ਆਪਾਂ ਦੂਸਰੀ ਸਾਈਡ ਤੋਂ ਥਣ ਦੇਖ ਕੇ ਥਣ ਦਿਖਾਈ ਨਹੀਂ ਦਿੰਦਾ, ਕਈ ਵਾਰ ਥਣ ਟੇਢਾ ਮੇਢਾ ਹੋਵੇ ਤਾਂ ਥਣ ਦੇਖ ਤਾਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਥਣ ਦਿਖਾਈ ਨਹੀਂ ਦਿੰਦਾ ਦੂਸਰੀ ਸਾਈਡ 'ਤੇ। ਇਹ 8ਵੇਂ ਨੰਬਰ 'ਤੇ, 15 ਦਿਨ ਬਾਕੀ ਅਤੇ ਚੰਗੇ ਮਿਲਕ ਕਪੈਸਿਟੀ ਵਾਲੀ। ਅਤੇ ਵੀਰੇ ਇਹਦਾ ਮੁੱਲ ਕੀ ਕਰਦੇ ਹਾਂ ਜੀ ਆਪਾਂ? 1,10,000 ਦੀ ਸੇਲ ਕਰਾਂਗੇ। ਅਤੇ ਵੀਰੇ 1,10 ਦੇ ਵਿੱਚ ਸੇਲ ਹੋਊਗੀ, ਬਿਲਕੁਲ ਕੰਬਾਈਨ ਵਰਗੀ ਲੰਬੀ ਬੈਡ ਆ ਜਮਾਂ। 8ਵੇਂ ਨੰਬਰ 'ਤੇ ਆ ਦੇਖ ਸਕਦੇ ਹੋ, ਥਣ ਹਵਾਨਾ ਪੂਰਾ ਸਾਫ਼ ਸੁਥਰਾ, ਚੰਗੇ ਬਾਡੀ ਵੇਟ ਦੇ ਵਿੱਚ, ਸਾਰੀਆਂ ਏ ਟੂ ਜ਼ੈਡ ਵੀਰ ਕੋਲ ਟੌਪ ਤੋਂ ਟੌਪ ਬੈੜਾ ਹੁੰਦੀਆਂ ਹੈਗਾ। ਵਪਾਰ ਦਾ ਕੰਮ ਹੈਗਾ, ਛੋਟਾ ਭਾਅ ਵੀ ਅਤੇ ਵੱਡਾ ਭਾਅ ਵੀ, ਹਰ ਇੱਕ ਤਰ੍ਹਾਂ ਦਾ। ਜਿਸ ਤਰ੍ਹਾਂ ਵੀਰ ਨੇ ਬਜਟ ਲਾਉਣੀ ਹੈ, ਉਸ ਹਿਸਾਬ ਨਾਲ ਤੁਸੀਂ ਵੀਰ ਨਾਲ ਕੰਟੈਕਟ ਕਰਕੇ ਬੈੜਾ ਖਰੀਦ ਸਕਦੇ ਹੋ। ਅਤੇ 8ਵੇਂ ਨੰਬਰ 'ਤੇ 15 ਦਿਨ ਇਹਦੇ ਹਾਲੇ ਸੂਣ ਦੇ ਵਿੱਚ ਬਾਕੀ ਹੈਗੇ। ਹਾਂਜੀ ਵੀਰ, ਅੱਗੇ 9ਵੇਂ ਨੰਬਰ ਬਾਰੇ ਗੱਲ ਕਰੀਏ, ਇਹਦਾ ਕੀ ਬਸ ਹਿਸਾਬ ਕਿਤਾਬ ਹੈ? ਸੂਰ 75,000 ਦੇ ਵਿੱਚ, 34-35 ਕਿਲੋ ਜਿਹਦਾ ਪਹਿਲਾਂ ਦੁੱਧ ਪਾਇਆ ਦੇਖ ਸਕਦੇ, ਫੇਸ ਕੁਆਲਿਟੀ ਇਹ ਵੀ ਬਹੁਤ ਜ਼ਿਆਦਾ ਉੱਚੇ ਲੰਬੇ ਬਾਡੀ ਵੇਟ ਦੇ ਵਿੱਚ ਆ। ਸਿਰਫ 75,000 ਦੇ ਵਿੱਚ, 75,000 ਦੇ ਵਿੱਚ ਤੁਸੀਂ ਇਹਨੂੰ ਖਰੀਦ ਸਕਦੇ ਹੋ। ਇਹਦਾ ਆਰਾਮ ਨਾਲ 35 ਪਾਰ ਦੁੱਧ ਪਾ ਦੇਣਾ, ਕਿਉਂਕਿ ਥੋੜ੍ਹੀ ਗਰਮੀ ਹੈ, ਗਰਮੀ ਦੇ ਵਿੱਚ ਵੀ ਇਹਨਾਂ ਦੁੱਧ ਪਾ ਦੇਣਾ, ਕਿਉਂਕਿ ਬਰੀਡ ਕੁਆਲਿਟੀ ਚੰਗੀ ਆ, ਵੇਟ ਵਗੈਰਾ ਬਾਡੀ ਵੇਟ ਅਤੇ ਲੈਂਥ ਬ੍ਰੈਥ ਦੇ ਹਿਸਾਬ ਨਾਲ ਤੁਸੀਂ ਦੁੱਧ ਪਾਉਣਾ ਹੁੰਦਾ ਹੈਗਾ। ਸੁਭਰਾਜ, ਆਪਾਂ 9 ਨਾਗ ਤੁਹਾਨੂੰ ਕਵਰ ਕਰਕੇ ਦਿਖਾ ਚੁੱਕੇ ਹਾਂ, ਇਕੱਲੇ ਇਕੱਲੇ ਬਾਰੇ ਰੇਟ ਵੀ ਦੱਸਤਾ ਤੁਹਾਨੂੰ, ਵਪਾਰ ਦਾ ਕੰਮ ਆ। ਅਤੇ ਇੱਕ ਐਰ ਸ਼ਹਿਰ ਦੇ ਅੰਗ ਦੇ ਵਿੱਚ ਅਤੇ 3 ਹੈਗਾ ਜਰਸੀਆਂ, 3 ਨੰਬਰ ਵਾਲੀ ਬਿਲਕੁਲ ਟੌਪ ਕਲਾਸ, 95-308-0-19-55 ਨਾਮ ਪ੍ਰਦੀਪ ਸਿੰਘ, 5-6 HF ਦੇ ਵਿੱਚ 24 ਘੰਟੇ ਬਾਈ ਜਦੋਂ ਵੀ ਮਰਜ਼ੀ ਕੋਈ ਬਾਈ ਜਿੱਥੋਂ ਵੀ ਮਰਜ਼ੀ ਆ ਜਾਏ ਫੋਨ ਕਰਕੇ, ਆਪਣੇ ਕੋਲੇ ਮੰਨ ਕੇ ਵੀ ਘੱਟੋ ਘੱਟ ਨੋਰਮਲ 15-20 ਜਾਨਵਰ ਹੁੰਦੇ ਹੁੰਦੇ ਹਰ ਵਕਤ ਸੇਲ ਹੀ ਹੁੰਦੇ, ਜਦੋਂ ਮਰਜ਼ੀ ਫੋਨ ਲਾ ਕੇ ਆ ਜਾਏ। ਹੁਣ ਆਪਣੇ ਕੋਲੇ ਖੜੀਆਂ ਤੁਹਾਡੇ ਸਾਹਮਣੇ, ਅੱਜ ਸੇਲ ਹੋ ਗਏ 5 ਜਾਨਵਰ ਜੰਮੂ ਦੇ ਬੰਦਿਆਂ ਨੇ ਲਏ, ਬਾਹਰ ਖੜੇ ਇਹ ਬਾਹਰਲੇ ਨਾਗ ਸੋ ਵੀਰ ਜੇ ਸੇਲ ਹੋ ਚੁੱਕਿਆ ਜੰਮੂ ਦੇ ਬੰਦਿਆਂ ਨੇ ਖਰੀਦ ਲਏ, ਤੇ ਅੱਜ ਦੇ ਨਾਗ ਵੀ ਵੀਰ ਕੋਲੇ 17-18 ਨਾਗ ਵੀਰ ਕੋਲੇ
ਪਸ਼ੂ ਖੜ੍ਹੇ ਹੈਗੇ, ਵਪਾਰ ਦਾ ਕੰਮ ਆ, ਜਦ ਮਰਜ਼ੀ ਤੁਸੀਂ ਕਾਲ ਕਰਕੇ ਵਿਜਿਟ ਕਰਕੇ ਪਸ਼ੂ ਖਰੀਦ ਸਕਦੇ ਹੋ। ਸੋ ਬਣੇ ਰਹੇ ਆਪਣੇ ਯੂਟਿਊਬ ਚੈਨਲ ਢਿੱਲੋਂ ਡੇਅਰੀ ਫਾਰਮ ਬਰਨਾਲਾ ਦੇ ਨਾਲ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲ ਤੋਂ ਧੰਨਵਾਦ। ਜਲਦ ਮਿਲਦੇ ਕਿਸੇ ਨਵੀਂ ਹੋਰ ਵੀਡੀਓ ਦੇ ਨਾਲ।